ਰਿਹਾ ਵੀ ਆਹ ਮੌਸਮ ਦੇ ਵਿੱਚ ਹੁਣ ਤੁਸੀਂ ਲਗਭਗ ਹਰੇਕ ਬਿਮਾਰ ਚੱਲ ਰਿਹਾ। ਛਿੱਕਾਂ, ਜ਼ੁਕਾਮ, ਰੇਸ਼ਾ, ਖਾਂਸੀ ਠੀਕ ਨਹੀਂ ਹੋ ਰਹੀ। ਆਪਾਂ ਦੇਖਦੇ ਹਾਂ ਵੀ ਪਤਾ ਨਹੀਂ ਕੀ ਹੋ ਗਿਆ, ਕਿਉਂ ਨਹੀਂ ਠੀਕ ਹੋ ਰਿਹਾ। ਤੇ ਇਹਦੇ ਪਿੱਛੇ ਜਿਹੜਾ ਆਯੁਰਵੇਦ ਨੇ ਹਜ਼ਾਰਾਂ ਸਾਲ ਪਹਿਲਾਂ ਦੱਸਿਆ, ਆਯੁਰਵੇਦ ਦੇ ਸ਼ਾਸਤਰਾਂ ਨੇ, ਸਾਡੇ ਰਿਸ਼ੀਆਂ ਮੁਨੀਆਂ ਨੇ, ਆਯੁਰਵੇਦ ਦੇ ਵਿਦਵਾਨਾਂ ਨੇ ਵੀ ਆਹ ਮੌਸਮ ਹੁੰਦੇ ਨੇ। 6 ਰੁੱਤਾਂ ਹੁੰਦੀਆਂ ਨੇ ਸਾਲ ਦੇ ਵਿੱਚ। 6 ਰੁੱਤਾਂ ਦੇ ਵਿੱਚ ਅਲੱਗ-ਅਲੱਗ ਸਾਡਾ ਖਾਣ ਪਾਣ ਹੈ। ਤੇ ਹੁਣ ਆਹ ਮੌਸਮ ਜਿਹੜਾ ਚੱਲਦਾ ਬਸੰਤ ਰੁੱਤ, ਬਸੰਤ ਰੁੱਤ ਦੇ ਵਿੱਚ ਜਿਹੜੇ ਰੇਸ਼ਾ, ਬਲਗਮ, ਇਹਦਾ ਪ੍ਰਕੋਪ ਆ, ਇਹਦੇ ਵਿੱਚ ਹੋਣੇ ਨੇ ਆ ਬਿਮਾਰੀਆਂ। ਕਿਵੇਂ ਬਚਿਆ ਦੱਸਦਾ ਅੱਗੇ ਵੀਡੀਓ ਦੇ ਵਿੱਚ ਸਮਝਾਉਣਾ ਤੁਹਾਨੂੰ ਮੈਂ। ਸਤਿ ਸ਼੍ਰੀ ਅਕਾਲ, ਵੈਦ ਚਰਨ ਕਮਲ ਸਿੰਘ, ਓਲਡ ਆਯੁਰਵੇਦਾ, ਧੂਰੀ, ਪੰਜਾਬ ਤੋਂ। ਸੰਤ ਗੋਬਿੰਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਏ ਆ। ਦੇਖ ਰਹੇ ਹੁਣ ਜਿਹੜਾ ਮੌਸਮ ਚੱਲਦਾ, ਖਾਂਸੀ, ਜ਼ੁਕਾਮ, ਰੇਸ਼ਾ ਤਕਰੀਬਨ ਸਾਰਿਆਂ ਨੂੰ ਹੋ ਰਿਹਾ। ਬੜੇ ਹੈਰਾਨ ਜਿਹੇ ਨੇ, ਕਈ ਤੇਜ਼ ਤੋਂ ਤੇਜ਼ ਦਵਾਈਆਂ ਲੈ ਕੇ ਵੀ ਕਹਿੰਦਾ ਠੀਕ ਨਹੀਂ ਹੋ ਰਿਹਾ। ਜ਼ੁਕਾਮ, ਖਾਂਸੀ ਠੀਕ ਹੀ ਨਹੀਂ ਹੋ ਰਹੀ। ਤਕਰੀਬਨ ਹਰ ਘਰ ਦੇ ਵਿੱਚ ਮੇਰਾ ਖਿਆਲ ਇਸ ਮੌਸਮ ਦੇ ਵਿੱਚ ਇਹ ਪ੍ਰੋਬਲਮ ਚੱਲ ਰਹੀ ਹੈ। ਇਹ ਦੇਖੋ ਕਾਰਨ ਕੀ ਆ। ਆਯੁਰਵੇਦ ਨੇ ਹਜ਼ਾਰਾਂ ਸਾਲ ਪਹਿਲਾਂ ਸਾਨੂੰ ਦੱਸਿਆ ਵੀ 6 ਰੁੱਤਾਂ ਹੁੰਦੀਆਂ ਨੇ ਸਾਲ ਦੇ ਵਿੱਚ। 6 ਰੁੱਤਾਂ ਦੇ ਵਿੱਚ ਅਲੱਗ-ਅਲੱਗ ਰੁੱਤਾਂ ਦੇ ਵਿੱਚ ਅਲੱਗ-ਅਲੱਗ ਹੀ ਸਾਡਾ ਖਾਣ ਪਾਣ ਹੈ, ਡਾਈਟ ਪਲਾਨ ਦੱਸੇ ਹੋਏ ਨੇ। ਹੁਣ ਆਹ ਜਿਹੜੀ ਰੁੱਤ ਚੱਲਦੀ ਆ, ਇਹ ਚੱਲਦੀ ਹੈ ਬਸੰਤ ਰੁੱਤ। ਤਕਰੀਬਨ ਫਰਵਰੀ ਮਾਰਚ ਮਹੀਨੇ ਦੇ ਵਿੱਚ ਬਸੰਤ ਰੁੱਤ ਹੁੰਦੀ ਹੈ। ਤੇ ਬਸੰਤ ਰੁੱਤ ਦੇ ਵਿੱਚ ਕਫ, ਰੇਸ਼ੇ ਦਾ ਜਿਹੜਾ ਪ੍ਰਕੋਪ ਹੁੰਦਾ, ਕਫ ਦਾ ਪ੍ਰਕੋਪ ਹੁੰਦਾ। ਕਫ ਨਾਲ ਸੰਬੰਧਿਤ ਜਿਹੜੇ ਰੋਗ ਜ਼ਿਆਦਾ ਹੁੰਦੇ ਨੇ, ਜਿਵੇਂ ਬਲਗਮ, ਖਾਂਸੀ, ਰੇਸ਼ਾ, ਨਜ਼ਲਾ, ਠੀਕ ਹੈ ਜੀ, ਛਿੱਕਾਂ, ਜ਼ੁਕਾਮ ਤੇ ਜ਼ਿਆਦਾਤਰ ਖਾਂਸੀ, ਕਿਉਂਕਿ ਕਫ ਦਾ ਪ੍ਰਕੋਪ ਹੈ। ਬਲਗਮ ਵੱਧ ਜਾਂਦੀ ਹੈ, ਮਤਲਬ ਕਫ ਵੱਧ ਜਾਂਦੀ ਹੈ। ਅਤੇ ਇਹਦੇ ਵਿੱਚ ਅਗਰ ਆਪਾਂ ਪਰਹੇਜ਼ ਨਹੀਂ ਰੱਖਾਂਗੇ, ਆਯੁਰਵੇਦ ਦੇ ਹਿਸਾਬ ਨਾਲ ਪਰਹੇਜ਼ ਨਹੀਂ ਰੱਖਾਂਗੇ, ਖਾਣ ਪਾਣ ਉੱਦਾਂ ਨਹੀਂ ਕਰਾਂਗੇ ਆਪਾਂ, ਤਾਂ ਉਹਨਾਂ ਨੂੰ ਪ੍ਰੋਬਲਮਾਂ ਇਹ ਹੋਣਗੀਆਂ, ਇਹ ਬਿਮਾਰੀਆਂ ਲੱਗਣਗੀਆਂ। ਕਿਉਂਕਿ ਰੁੱਤ ਆ, ਇਹ ਰੁੱਤ ਦੇ ਵਿੱਚ ਅਗਰ ਆਪਾਂ ਪਰਹੇਜ਼ ਰੱਖ ਲਏ, ਕੁਛ ਚੀਜ਼ਾਂ ਨੂੰ ਆਪਾਂ ਅਵੋਇਡ ਕਰਤਾ, ਪਰਹੇਜ਼ ਕਰ ਲਿਆ, ਤਾਂ ਆਪਾਂ ਬਚ ਜਾਵਾਂਗੇ। ਤੇ ਹੁਣ ਆਪਾਂ ਠੀਕ ਕਿਵੇਂ ਕਰਨਾ, ਜਿਨ੍ਹਾਂ ਨੂੰ ਹੋ ਗਿਆ ਉਹ ਠੀਕ ਕਿਵੇਂ ਕਰਨਾ, ਉਹ ਵੀ ਦੱਸੂਗਾ ਕਿ ਮੈਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ। ਬੇਨਤੀ ਆ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਜਾਣਕਾਰੀ ਹੋਰਾਂ ਤੱਕ ਪਹੁੰਚ ਸਕੇ। ਜਿਹੜੀ ਆਯੁਰਵੇਦ ਦੀ ਅਥੈਂਟਿਕ ਸਾਇੰਟੀਫਿਕ ਜਿਹੜੀ ਜਾਣਕਾਰੀ ਹੈ, ਉਹੀ ਤੁਹਾਡੇ ਵਾਸਤੇ ਮੈਂ ਲੈ ਕੇ ਆਉਣਾ। ਸਾਡੀ ਜਿਹੜੀ ਆਯੁਰਵੇਦ ਦਾ ਸਾਡਾ ਪਰੰਪਰਾਗਤ ਸੇਵਾ ਚੱਲ ਰਹੀ ਹੈ, ਆਯੁਰਵੇਦ ਦੀ ਜਿਹੜੀ ਸਾਡੀ ਸੇਵਾ ਖਾਨਦਾਨੀ ਚੱਲ ਰਹੀ ਆ, ਮੇਰੇ ਪਿਤਾ ਜੀ ਤੋਂ ਮੈਨੂੰ ਮਿਲੀ, ਸਾਡੇ ਗੁਰੂ ਵੱਡੇ ਸੰਤ ਗੋਬਿੰਦਾਸ ਜੀ। ਇੱਦਾਂ ਪਰੰਪਰਾਗਤ ਚੱਲ ਰਹੀ ਹੈ ਸੇਵਾ। ਤੇ ਉਹੀ ਨੁਸਖੇ ਦੱਸਦਾ ਮੈਂ, ਜਿਹੜੇ ਸਾਡੇ ਅਨੁਭਵੀ ਹੁੰਦੇ ਨੇ, ਸਾਡੇ ਪਰਖੇ ਹੋਏ ਅਜਮਾਏ ਨੁਸਖੇ ਹੁੰਦੇ ਨੇ ਆਯੁਰਵੇਦ ਦੇ ਸ਼ਾਸਤਰਾਂ ਦੇ, ਸਾਇੰਟੀਫਿਕ ਨੁਸਖੇ, ਉਹੀ ਦੱਸਦਾ ਮੈਂ। ਤੇ ਆਯੁਰਵੇਦ ਹੈ ਨਾ, ਹਜ਼ਾਰਾਂ ਸਾਲ ਪੁਰਾਣੀ ਜਿਹੜੀ ਸਾਡੀ ਸਾਇੰਸ ਆ ਆਯੁਰਵੇਦ, ਤੇ ਉਹਦੇ ਵਿੱਚੋਂ ਹੀ ਦੱਸਦਾ। ਸੋ ਇਹ ਰੁੱਤ ਦੇ ਵਿੱਚ, ਬਸੰਤ ਰੁੱਤ ਦੇ ਵਿੱਚ ਜਿਹੜੀ ਸਾਡੀ ਅਗਨੀ ਆ, ਸਾਡੀ ਪਾਚਨ ਕਿਰਿਆ ਕਮਜ਼ੋਰ ਹੋ ਜਾਂਦੀ ਹੈ ਥੋੜੀ ਜਿਹੀ, ਸਾਡੀ ਅਗਨੀ ਮੰਦ ਹੋ ਜਾਂਦੀ ਹੈ। ਅਤੇ ਅਗਨੀ ਮੰਦ ਹੋਣ ਦੇ ਕਾਰਨ ਜਿਹੜੀਆਂ ਸਾਡੀਆਂ ਮਾਸਪੇਸ਼ੀਆਂ ਨੇ ਸੰਕੁਚਿਤ ਹੋ ਜਾਂਦੀਆਂ ਨੇ। ਇਸ ਮੌਸਮ ਦੇ ਵਿੱਚ ਜਿਵੇਂ ਕਹਿ ਲਈਏ ਸੁੰਗੜ ਜਾਂਦੀਆਂ ਨੇ ਸਾਡੀਆਂ ਮਾਸਪੇਸ਼ੀਆਂ। ਇਹ ਰੁੱਤ ਦੇ ਵਿੱਚ ਸ਼ਾਸਤਰਾਂ ਨੇ ਸੈਰ ਕਰਨ ਬਾਰੇ ਦੱਸਿਆ, ਬਾਹਰ ਤਾਜ਼ੀ ਹਵਾ 'ਚ ਘੁੰਮਣ ਫਿਰਨ ਬਾਰੇ ਦੱਸਿਆ, ਸੈਰ ਕਰਨ ਬਾਰੇ ਦੱਸਿਆ ਤਾਜ਼ੀ ਹਵਾ ਦੇ ਵਿੱਚ। ਇਹ ਰੁੱਤ ਦੇ ਵਿੱਚ ਸਰੀਰ ਦੀ ਮਾਲਿਸ਼ ਕਰਨ ਵਾਸਤੇ ਦੱਸਿਆ ਗਿਆ, ਸਰੀਰ ਦੀ ਮਾਲਿਸ਼ ਕਰਨੀ ਚੰਗੀ ਹੈ। ਕਿਸੇ ਵੀ ਤੇਲ ਨਾਲ, ਜਿਵੇਂ ਸਰੋਂ ਦਾ ਤੇਲ ਜਾਂ ਜਿਹੜਾ ਵੀ ਵਰਤਦੇ ਆ, ਤੇਲ ਦੀ ਮਾਲਿਸ਼ ਕਰਨੀ ਚੰਗੀ ਹੈ। ਮੌਸਮ ਦੇ ਵਿੱਚ ਇਹ ਰੋਗਾਂ ਤੋਂ, ਮੌਸਮ ਦੇ ਰੋਗਾਂ ਤੋਂ ਬਚਣ ਵਾਸਤੇ ਅਗਰ ਪਾਚਨ ਕਿਰਿਆ ਠੀਕ ਰੱਖ ਸਕਦੇ ਆ, ਛੋਟੀ ਹਰੜ ਲੈ ਲੈਣੀ ਆ ਤੁਸੀਂ, ਜੰਗ ਹਰੜ ਲੈਣੀ ਆ, ਉਹਨੂੰ ਥੋੜੀ ਜਿਹੀ ਭੁੰਨ ਲੈਣਾ, ਜੰਗ ਹਰੜ ਨੂੰ ਭੁੰਨ ਲੈਣਾ। ਜਿਵੇਂ ਘਿਓ ਪਾ ਕੇ, ਥੋੜਾ ਦੇਸੀ ਘਿਓ ਪਾ ਕੇ ਭੁੰਨ ਸਕਦੇ ਆ। ਤੇ ਭੁੰਨ ਕੇ ਜਦੋਂ ਹਰੜਾਂ ਫੁੱਲ ਜਾਂਦੀਆਂ ਨੇ, ਜੰਗ ਹਰੜ ਛੋਟੀ ਹਰੜ ਨੂੰ ਕਹਿੰਦੇ ਨੇ, ਜਦੋਂ ਹਰੜਾਂ ਫੁੱਲ ਜਾਂਦੀਆਂ ਨੇ ਤਾਂ ਉਹਦਾ ਤੁਸੀਂ ਚੂਰਨ ਕਰਕੇ ਰੱਖ ਲੈਣਾ। ਦਿਨ ਦੇ ਵਿੱਚ 2-3 ਵਾਰੀ ਉਹਨੂੰ ਸ਼ਹਿਦ ਵਿੱਚ ਮਿਲਾ ਕੇ ਚੱਟਣਾ। ਜਿਵੇਂ ਅੱਧਾ ਚਮਚਾ ਮੰਨ ਲਓ ਜੰਗ ਹਰੜ ਚੂਰਨ ਦਾ, ਅੱਧਾ ਚਮਚਾ ਵਿੱਚ 2 ਚਮਚੇ ਸ਼ਹਿਦ ਦੇ, 1.5-2 ਚਮਚ ਸ਼ਹਿਦ ਦੇ ਪਾ ਲਓ, ਉਹਨੂੰ ਚੱਟਣਾ। ਦਿਨ 'ਚ 2-3 ਵਾਰੀ ਚੱਟ ਸਕਦੇ ਆ। ਇੱਕ ਤਾਂ ਇਹ ਫਾਰਮੂਲਾ ਤੁਸੀਂ ਕਰ ਸਕਦੇ ਹੋ, ਇਹਦੇ ਨਾਲ ਜਿਹੜਾ ਕਫ ਦਾ ਪ੍ਰਕੋਪ ਵਧੂਗਾ ਨਹੀਂ। ਹੁਣ ਅਗਰ ਤੁਹਾਨੂੰ ਖਾਂਸੀ ਜ਼ਿਆਦਾ ਹੋ ਰਹੀ ਹੈ, ਬਲਗਮ ਹੋ ਰਹੀ ਹੈ, ਰੇਸ਼ਾ ਹੋ ਰਿਹਾ ਨਾ, ਤਿਰਕੁਟਾ ਚੂਰਨ ਬਣਾਉਣਾ ਤੁਸੀਂ। ਤਿਰਕੁਟਾ ਚੂਰਨ ਕਿਵੇਂ ਬਣੂਗਾ? ਸੁੰਡ, ਕਾਲੀ ਮਿਰਚ, ਮਗਾਂ, ਤਿੰਨਾਂ ਨੂੰ ਬਰਾਬਰ ਮਾਤਰਾ ਦੇ ਵਿੱਚ ਲੈ ਕੇ ਤਿਰਕੁਟਾ ਚੂਰਨ ਬਣ ਜਾਂਦਾ। ਤਿਰਕਟੂ ਚੂਰਨ ਕਹਿੰਦੇ, ਆਯੁਰਵੇਦ ਦਾ ਫਾਰਮੂਲਾ ਹੈ ਸ਼ਾਸਤਰੋਕਤ, ਤਿਰਕੁਟਾ ਚੂਰਨ, ਤ੍ਰਿਕੁਟੂ ਚੂਰਨ। ਸੁੰਡ, ਕਾਲੀ ਮਿਰਚ, ਮਗਾਂ, ਤਿੰਨਾਂ ਨੂੰ ਬਰਾਬਰ ਮਾਤਰਾ ਦੇ ਵਿੱਚ ਲੈ ਕੇ ਪੀਸ ਕੇ ਚੂਰਨ ਕਰ ਲਓ। ਉਹਨੂੰ ਵੀ ਤੁਸੀਂ ਸ਼ਹਿਦ ਦੇ ਵਿੱਚ 2-3 ਵਾਰੀ ਚੱਟ ਸਕਦੇ ਹੋ। ਜਿਨ੍ਹਾਂ ਨੂੰ ਖਾਂਸੀ ਹੋਈ ਹੈ, ਰੇਸ਼ਾ ਬਲਗਮ ਜ਼ਿਆਦਾ ਹੋ ਰਹੀ ਹੈ ਤੇ ਜ਼ੁਕਾਮ ਹੋ ਰਿਹਾ, ਉਹਨੂੰ ਆਪਾਂ ਠੀਕ ਕਰ ਸਕਦੇ ਹਾਂ। 1 ਹਫ਼ਤੇ ਕੰਮ ਕਰੂਗਾ ਤੇ ਤੁਹਾਡੀ ਜਿਹੜੀ ਪਾਚਨ ਕਿਰਿਆ ਨੂੰ ਠੀਕ ਕਰੂ, ਭੁੱਖ ਵਧਾਊਗਾ। ਅਗਰ ਭੁੱਖ ਨਹੀਂ ਲੱਗ ਰਹੀ ਤਾਂ ਭੁੱਖ ਵੀ ਲੱਗਣ ਲੱਗ ਜਾਊਗੀ। ਸੋ ਇਹ ਮੌਸਮ ਦੇ ਵਿੱਚ ਜਿਹੜੀਆਂ ਕਫ ਵਰਧਕ ਚੀਜ਼ਾਂ ਨੇ, ਉਹਦਾ ਸਾਨੂੰ ਥੋੜ੍ਹੀਆਂ ਅਵੋਇਡ ਕਰਨੀਆਂ ਚਾਹੀਦੀਆਂ ਨੇ। ਜਿਵੇਂ ਜਿਹੜੀਆਂ ਚੀਜ਼ਾਂ ਸਾਡੇ ਰੇਸ਼ੇ ਨੂੰ ਵਧਾਉਂਦੀਆਂ ਨੇ, ਸਪੋਜ਼ ਕਰੋ ਕਫ ਵਧਾਉਣ ਵਾਲੀਆਂ ਚੀਜ਼ਾਂ ਹੋ ਗਈਆਂ ਸਾਡੀਆਂ, ਜਿਵੇਂ ਆਪਾਂ ਦਹੀਂ ਲੱਸੀ ਦਾ ਜ਼ਿਆਦਾ ਸੇਵਨ ਕਰਦੇ ਹਾਂ। ਕੋਈ ਠੰਡੀਆਂ ਚੀਜ਼ਾਂ ਦਾ ਸੇਵਨ ਨਾ ਕਰੋ, ਹੈ ਨਾ। ਰਾਤ ਨੂੰ ਦਹੀਂ ਲੱਸੀ ਬਿਲਕੁਲ ਨਹੀਂ ਵਰਤਣੀ ਚਾਹੀਦੀ। ਰਾਤ ਨੂੰ ਸਲਾਦ ਨਾ ਖਾਓ, ਦਿਨੇ ਖਾ ਲਓ, ਰਾਤ ਨੂੰ ਸਲਾਦ ਨਾ ਖਾਓ। ਮਤਲਬ ਰਾਤ ਨੂੰ ਜਿਹੜੀਆਂ ਕਫ ਵਾਲੀਆਂ ਚੀਜ਼ਾਂ ਜ਼ਿਆਦਾ ਕਫ ਵਰਤਕ ਉਹ ਨਾ ਖਾਓ। ਬਾਕੀ ਦਹੀਂ ਲੱਸੀ ਦਾ ਕੁਝ ਦਿਨਾਂ ਵਾਸਤੇ ਜਿਵੇਂ ਪਰਹੇਜ਼ ਰੱਖ ਲੈਣਾ ਚਾਹੀਦਾ। ਅਗਰ ਆਹ ਸਮੱਸਿਆ ਹੋ ਰਹੀ ਹੈ, ਜਿਹਨਾਂ ਨੂੰ ਖਾਂਸੀ ਬਲਗਮ ਹੋ ਰਹੀ ਹੈ, ਉਹਨਾਂ ਨੂੰ ਦਹੀਂ ਲੱਸੀ ਦਾ, ਠੰਡੀਆਂ ਚੀਜ਼ਾਂ ਥੋੜ੍ਹਾ ਜਿਹਾ ਪਰਹੇਜ਼ ਰੱਖ ਲੈਣਾ ਚਾਹੀਦਾ।
ਤੇ ਫਿਰ ਇਹ ਰੋਗਾਂ ਤੋਂ ਆਪਾਂ ਬਚ ਜਾਾਂਗੇ। ਜੇ ਪਰਹੇਜ਼ ਕਰ ਲਾਂਗੇ ਆਪਾਂ ਬਹੁਤ ਛੇਤੀ ਠੀਕ ਹੋ ਜਾਂਦੇ ਆ। ਫਿਰ ਪਰਹੇਜ਼ ਕਰਨ ਨਾਲ ਤਾਂ ਬਿਮਾਰੀਆਂ ਹੁੰਦੀਆਂ ਨਹੀਂ। ਅਗਰ ਆਪਾਂ ਰੁੱਤਾਂ ਦੇ ਹਿਸਾਬ ਨਾਲ ਪਰਹੇਜ਼ ਕਰ ਲਈਏ ਤਾਂ ਹੁੰਦੀਆਂ ਨਹੀਂ। ਤੇ ਇਹ ਗਿਆਨ ਸਾਨੂੰ ਆਯੁਰਵੇਦ ਚੋਂ ਮਿਲਦਾ, ਰੁੱਤਾਂ ਦੇ ਹਿਸਾਬ ਨਾਲ ਕੀ ਖਾਣਾ, ਕਿਹੜੀ ਰੁੱਤ 'ਚ ਕੀ ਖਾਣਾ। ਤੇ ਆਯੁਰਵੇਦ ਹੈ, ਆਯੁਰਵੇਦ ਨੂੰ ਤੁਸੀਂ ਗੂਗਲ ਵੀ ਕਰ ਸਕਦੇ, ਗੂਗਲ ਤੇ ਬਹੁਤ ਕੁਝ ਪਤਾ ਲੱਗ ਜਾਂਦਾ। ਅਤੇ ਇਹੀ ਹੈ ਵੀ ਆਯੁਰਵੇਦ ਨੂੰ ਅਪਣਾਵਾਂਗੇ ਤਾਂ ਅਸੀਂ ਰੋਗੀ ਹੋਣ ਤੋਂ ਬਚ ਜਾਵਾਂਗੇ। ਸੋ ਇਹੀ ਹੈ, ਅਗਲੀ ਵੀਡੀਓ ਦੇ ਵਿੱਚ ਮੈਂ ਦੱਸੂਗਾ ਇਸੇ ਰੁੱਤ ਦੇ ਵਿੱਚ, ਇਸੇ ਮੌਸਮ ਦੇ ਵਿੱਚ ਖਾਣ ਵਾਲਾ ਫਾਰਮੂਲਾ ਨਵੇਂ ਸੰਮਤ ਤੋਂ ਸ਼ੁਰੂ ਕਰਕੇ ਤੁਸੀਂ ਗੋਲੀਆਂ ਬਣਾ ਕੇ ਰੱਖਣੀਆਂ ਨਵਾਂ ਸੰਮਤ ਚੜ੍ਹਨ ਤੋਂ ਪਹਿਲਾਂ। ਅਤੇ ਮਾਰਚ ਦੇ ਵਿੱਚ ਨਵਾਂ ਸੰਮਤ ਆਊਗਾ, ਉਹ ਗੋਲੀਆਂ 1 ਸਾਲ ਦਾ ਬੀਮਾ ਹੋ ਜਾਊਗਾ ਤੁਹਾਡਾ। ਉਹ 15 ਦਿਨ ਖਾਣੀਆਂ ਨੇ। ਤੁਸੀਂ ਅਗਲੀ ਵੀਡੀਓ ਦੇ ਵਿੱਚ ਦੱਸੂਗਾ ਮੈਂ, ਜੁੜੇ ਰਹੋ, ਫੋਲੋ ਕਰ ਲਓ। ਤੇ 15 ਦਿਨ ਗੋਲੀਆਂ ਖਾ ਕੇ 1 ਸਾਲ ਦਾ ਬੀਮਾ ਹੋ ਤੁਹਾਡਾ। 1 ਸਾਲ ਭਰ ਤੁਹਾਨੂੰ ਛੇਤੀ ਕੋਈ ਰੋਗ ਨਹੀਂ ਲੱਗੂਗਾ, ਇੱਥੋਂ ਤੱਕ ਕਿ ਕੈਂਸਰ ਵਰਗੇ ਭਿਆਨਕ ਰੋਗਾਂ ਤੋਂ ਬਚੇ ਰਹੋਗੇ। ਕੈਂਸਰ ਤੱਕ ਇਹੋ ਜਿਹੇ ਰੋਗ ਵੀ ਨਹੀਂ ਲੱਗ ਸਕਦੇ। 1 ਸਾਲ ਦਾ ਬੀਮਾ ਹੋ ਜਾਂਦਾ। ਆਹ ਰੁੱਤ ਦੇ ਵਿੱਚ ਅਗਰ ਅਸੀਂ ਉਹ ਜਿਹੜਾ ਫਾਰਮੂਲਾ ਖਾ ਲਈਏ 15 ਦਿਨ ਵਾਸਤੇ, 15 ਦਿਨ ਖਾਣਾ। ਤੇ ਕਿਉਂਕਿ ਇਹ ਰੁੱਤ ਦੇ ਵਿੱਚ ਨਵੀਂ ਬਹਾਰ ਹੁੰਦੀ ਆ, ਬਾਗ ਬਗੀਚਿਆਂ ਦੇ ਵਿੱਚ ਨਵੇਂ ਫੁੱਲ ਖਿੜਦੇ ਨੇ, ਨਵੇਂ ਪੱਤੇ ਨਿਕਲਦੇ ਨੇ ਪੇੜਾਂ ਦੇ। ਅਤੇ ਜਿਵੇਂ ਆਪਣੀ ਜਿਹੜੀ ਕੁਦਰਤ ਆ ਆਪਦੇ ਆਪ ਹੋਣ ਦਾ ਅਹਿਸਾਸ ਕਰਾਉਂਦੀ ਆ ਨਾ, ਬਾਗ ਬਗੀਚਿਆਂ ਦੇ ਵਿੱਚ ਨਵੇਂ ਫੁੱਲ ਖਿੜਦੇ ਨੇ, ਨਵੇਂ ਨਵੇਂ ਪੇੜ ਪੌਦਿਆਂ ਦੇ ਪੱਤੇ ਖਿੜਦੇ ਨੇ। ਉਸੇ ਤਰ੍ਹਾਂ ਸਾਡੇ ਸਰੀਰ ਦੇ ਵਿੱਚ ਹੁੰਦਾ। ਅਗਰ ਸਰੀਰ ਦਾ ਆਪਾਂ ਸ਼ੁੱਧੀਕਰਨ ਕਰ ਲਾਂਗੇ ਪਹਿਲਾਂ ਹੀ, ਤਾਂ ਸਾਡੇ ਸਰੀਰ ਦੇ ਵਿੱਚ ਜਿਹੜਾ ਗਾਹਾਂ ਨੂੰ ਸਾਡੇ ਰੋਗਾਂ ਤੋਂ ਬਚਣ ਦੀ ਸਮਰੱਥਾ ਵੱਧ ਜਾਊਗੀ। ਸੋ ਬਾਕੀ ਹੋਰ ਵੀਡੀਓ ਲੈ ਕੇ ਚੱਲਦੇ ਆਊਂਗਾ। ਦਿਓ ਆ ਗਿਆ, ਖੁਸ਼ ਰਹੋ, ਤੰਦਰੁਸਤ ਰਹੋ।